नमस्कार, मैं कनक, आप देख रहे हैं अर्थ प्रकाश। आइए नजर डालते हैं आज की कुछ खास खबर। पंजाब के मुख्यमंत्री भगवंत मान द्वारा राज्य को खेल में फिर से अग्रणी बनाने के लिए किए गए प्रण के तहत खेल विभाग द्वारा आयोजित खेड़ा वतन पंजाब दिया 2022 का समाप्ति समारोह गुरु नानक स्टेडियम लुधियाना में 17 नवंबर को होगा। आज यहां प्रेस बयान के द्वारा जानकारी देते हुए खेल मंत्री गुरमीत सिंह मीतहेयर ने बताया कि मुख्यमंत्री के दिशा निर्देशों के अंतर्गत आयोजित की गयी इन खेलों को बहुत बढ़ावा मिला, जिसका प्रत्यक्ष सबूत है कि 3 लाख से अधिक खिलाड़ियों ने 29 खेलों में ब्लॉक स्तर से राज्य स्तर तक अंडर 14 से 50 साल से अधिक अलग अलग 6 उम्र वर्गों में हिस्सा लिया। वतन पंजाब दिया सी उन्हां दी समाप्ति हो रही है ते मैं वधाई दिना मुख्यमंत्री साहब नूं जिन्हां दी अगवाई च इह सारियां खेडां उन्हां वल्लों वालीबाल खेड के जिहड़ियां जलंधर विखे शुरू करवाईआं गईआं ते बड़ी खुशी दी गल है कि 3 लाख बच्चे ने पूरे पंजाब च ਜਿਹੜੀਆਂ 27 ਖੇਡਾਂ ਕਰਵਾਈਆਂ ਗਈਆਂ ਉਹਨਾਂ ਦੇ ਵਿੱਚ ਪਾਰਟਿਸਪੇਟ ਕੀਤਾ ਤੇ ਤਕਰੀਬਨ 9200 ਜਿਹੜੇ ਖਿਡਾਰੀ ਹੈ ਉਹਨਾਂ ਨੂੰ ਅੱਜ ਤਕਰੀਬਨ 7.25 ਕਰੋੜ ਤਕਰੀਬਨ 6.85 ਕਰੋੜ ਦੀ ਜਿਹੜੀ ਨਕਦ ਰਾਸ਼ੀ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ। ਸੋ ਇਹ ਸਾਰਾ ਸਾਡਾ ਮਕਸਦ ਇਹ ਸੀ ਕਿ ਪੰਜਾਬ 'ਚ ਖੇਡ ਕਲਚਰ ਜਿਹੜਾ ਰਿਵਾਈਵ ਹੈ ਉਹ ਕੀਤਾ ਜਾ ਸਕੇ, ਦੁਬਾਰਾ ਪੰਜਾਬ ਨੂੰ ਖੇਡਾਂ ਦੇ ਵਿੱਚ ਪਹਿਲੇ ਨੰਬਰ 'ਤੇ ਲਿਆਂਦਾ ਜਾ ਸਕੇ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਤਕਰੀਬਨ 12.5 ਹਜ਼ਾਰ ਪਿੰਡਾਂ 'ਚ ਪੰਜਾਬ ਦਿਆਂ 'ਚੋਂ ਕੋਈ ਐਸਾ ਪਿੰਡ ਨਹੀਂ ਹੋਣਾ ਜਿੱਥੋਂ ਦੇ ਬੱਚਿਆਂ ਨੇ ਪਾਰਟੀਸਪੇਟ ਨਾ ਕੀਤਾ ਹੋਵੇ। ਸੋ ਇੱਕ ਨਵੀਂ ਊਰਜਾ ਪੰਜਾਬ ਦੇ ਵਿੱਚ ਭਰੀ ਜਾ ਰਹੀ ਹੈ, ਖੇਡ ਕਲਚਰ ਪੰਜਾਬ 'ਚ ਦੁਬਾਰਾ ਜਿਹੜਾ ਰਿਵਾਈਵ ਹੋ ਰਿਹਾ। ਸੋ ਇਹ ਮੈਂ ਸਾਰੇ ਜਿਹੜੇ ਸਾਡੇ ਸਪੋਰਟਸ ਡਿਪਾਰਟਮੈਂਟ ਦਾ ਜਾਂ ਜਿਹੜੇ ਹੋਰ ਦੂਸਰੇ DC ਸਾਹਿਬਾਨ ਦਾ, ਸਾਰਿਆਂ ਨੇ ਬੜੀ ਮਿਹਨਤ ਕੀਤੀ ਵੱਖ ਵੱਖ ਡਿਪਾਰਟਮੈਂਟ ਦੇ ਨੂੰ ਸਫਲਤਾਪੂਰਵਕ ਬਣਾਉਣ ਦੇ ਲਈ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਮੈਂ ਇਹ ਵਾਅਦਾ ਕਰਦਾ ਮੁੱਖ ਮੰਤਰੀ ਸਾਹਿਬ ਵੱਲੋਂ ਕਿ ਹਰ ਸਾਲ ਖੇਡਾਂ ਵਤਨ ਪੰਜਾਬ ਦੀਆਂ ਹੋਇਆ ਕਰਨਗੀਆਂ ਤੇ ਹਰ ਸਾਲ ਅਸੀਂ ਕੋਸ਼ਿਸ਼ ਕਰਾਂਗੇ ਕਿ ਪਿਛਲੇ ਸਾਲ ਨਾਲ ਇਹਨੂੰ ਇੰਪਰੂਵ ਹੈ ਜਿਹੜਾ ਉਹ ਕਰ ਸਕੀਏ ਤੇ ਆਉਣ ਵਾਲੇ ਤਾਜ਼ਾ ਅਪਡੇਟਸ ਬੜੀ ਖਬਰੋ ਕੇ ਲਈ ਸਬਸਕ੍ਰਾਈਬ ਕਰੇ ਅਰਥ ਪ੍ਰਕਾਸ਼ TV ਔਰ ਬੈਲ ਆਈਕਨ ਦਬਾਣਾ।